ਹਾਂਜੀ ਵੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਜੀ ਸਾਰੇ ਵੀਰਾਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ ਤੇ ਸਭ ਤੋਂ ਪਹਿਲਾਂ ਜੀ ਜਿੰਨੇ ਵੀ ਵੀਰ ਆਪਣੇ ਚੈਨਲ ਤੇ ਜੀ ਨਵੇਂ ਨੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਜਿਹੜੇ ਵੀਰ ਫੇਸਬੁੱਕ ਪੇਜ ਤੇ ਨਵੇਂ ਨੇ ਫੋਲੋ ਤੇ ਲਾਈਕ ਜ਼ਰੂਰ ਕਰ ਲਿਓ ਤੇ ਜੇ ਕਿਸੇ ਵੀਰਨ ਜੀ ਆਪਣੇ ਚੈਨਲ ਤੇ ਕਿਸੇ ਵੀ ਸਾਧਨ ਦੀ ਐਡ ਲਗਵਾਉਣੀ ਹੋਵੇ ਤਾਂ ਸਕਰੀਨ ਉੱਪਰ ਨੰਬਰ ਸ਼ੋਅ ਰਿਹਾ ਜੀ 88725 82250 ਸਕਰੀਨ ਉੱਪਰ ਨੰਬਰ ਸ਼ੋਅ ਰਿਹਾ ਜੀ ਉਸ ਨੰਬਰ ਤੇ WhatsApp ਰਹੀਂ ਫੋਟੋਆਂ ਤੇ ਜਾਣਕਾਰੀ ਭੇਜ ਕੇ ਜੀ ਆਪਣੇ ਚੈਨਲ ਤੇ ਕਿਸੇ ਵੀ ਸਾਧਨ ਦੀ ਤੇ ਕਿਸੇ ਵੀ ਤਰ੍ਹਾਂ ਦੀ ਐਡ ਆਪਣੇ ਚੈਨਲ ਤੇ ਜੀ ਜਾਂ Facebook ਪੇਜ ਤੇ ਲਗਵਾ ਸਕਦੇ ਹੋ ਬਿਲਕੁਲ ਫ੍ਰੀ ਵਿੱਚ ਐਡ ਲਾਉਣਾ ਜੀ ਇੱਕ ਜਾਂ ਦੋ ਦਿਨਾਂ ਦੇ ਅੰਦਰ ਆਪਣੇ ਚੈਨਲ ਤੇ ਐਡ ਲੱਗ ਜਾਂਦੀ ਹੈ ਜੀ ਤੇ ਅੱਜ ਦੇ ਜੋ ਵੀਡੀਓ ਵਿੱਚ ਸੇਲ ਬਾਤ ਤੇ ਲੈ ਕੇ ਆਏ ਜੀ ਨਿਊ ਹੌਟਲੈਂਡ 5500 ਟਰਬੋ ਸੁਪਰ ਟਰੈਕਟਰ ਬਕਿਆ ਹੋਇਆ ਜੀ ਇਹ ਮਾਡਲ ਆ ਜੋ ਟਰੈਕਟਰ 2020 ਮਾਡਲ ਹੈ ਜੀ ਪੰਜਾਬ ਨੰਬਰ ਟਰੈਕਟਰ ਹੈ ਇੰਜਨ ਗিয়ার ਲਿਫਟ ਪੰਪ ਦਾ ਫੁੱਲ ਓਕੇ ਆ ਜੀ ਲੈਣ ਸਮੇਂ ਵਾਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਤੇ ਬਹੁਤ ਹੀ ਸਾਫ਼ ਤੇ ਸ਼ਾਈਨਿੰਗ ਚ ਰੰਗ ਪੇਟ ਪਿਆ ਏ ਕਲਾਸ ਕੰਡੀਸ਼ਨ ਚ ਟਰੈਕਟਰ ਪਿਆ ਜੀ ਪਿੰਡ ਹੈਗਾ ਵੀਰ ਦਾ ਮੌਲਾ ਜੀ ਮਲੇਟਤਿਆਂ ਤੋਂ 2 ਕਿਲੋਮੀਟਰ ਦੀ ਦੂਰੀ ਤੇ ਵੀਰ ਦਾ ਪਿੰਡ ਹੈ ਜੀ ਮੌਲਣਾ ਵੀਰ ਦਾ ਪਿੰਡ ਹੈ ਤੇ ਟਾਇਰਾਂ ਦੀ ਕੰਡੀਸ਼ਨ ਹੈ ਜੀ ਚਾਰੇ ਟਾਇਰ ਨੇ ਜੋ 90 95% ਟਾਇਰ ਪਏ ਨੇ ਜੀ ਨਾਲ ਦੇ ਟਾਇਰ ਨੇ ਜੀ ਟਰੈਕਟਰ ਦੇ ਤੇ 1030 ਘੰਟਾ ਟਰੈਕਟਰ ਚੱਲਿਆ ਹੋਇਆ ਜੀ 1030 ਘੰਟੇ ਟਰੈਕਟਰ ਚੱਲਿਆ ਹੋਇਆ ਬਾਕੀ ਇੰਜਨ ਗੇਅਰ ਦਾ ਫੋਲਡੋਕਿਆ ਜੀ ਬਾਕੀ ਦੀਆਂ ਫੋਟੋ ਸਕਰੀਨ ਉੱਪਰ ਸ਼ੋਰੀਆਂ ਨੇ ਜੀ ਕੰਡੀਸ਼ਨ ਵੇਖ ਸਕਦੇ ਹੋ ਬਾਕੀ ਦੇ ਜੇ ਕਿਸੇ ਵੀ ਨੇ ਟਰੈਕਟਰ ਸੰਬੰਧੀ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਕੰਟੈਕਟ ਕਰਕੇ ਜੀ ਆਪਣੀ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ ਤੇ ਰੇਟ ਵੀ ਨੇ ਰੱਖਿਆ ਜੀ 5,30,000 ਰੁਪਏ ਰੇਟ ਰੱਖਿਆ 5,30,000 ਰੁਪਏ ਬਾਕੀ ਤੁਹਾਡਾ ਮੌਕੇ ਤੇ ਮਾਨਤਨ ਹੋ ਜਾਊਗਾ ਜੀ ਤੇ ਕੰਟੈਕਟ ਨੰਬਰ ਆ ਜੋ ਸਕਰੀਨ ਦੇ ਉੱਪਰ ਸ਼ੋਰ ਹੈ ਜੀ ਨੰਬਰ ਨੂੰ ਤੁਸੀਂ ਨੋਟ ਕਰਕੇ ਕੰਟੈਕਟ ਕਰਕੇ ਜੀ ਨਿਊ ਹਾਲੈਂਡ 5500 ਟਰਬੋ ਸੁਪਰ ਟਰੈਕਟਰ ਖਰੀਦ ਸਕਦੇ ਹੋ ਜੀ ਤੇ ਬਾਕੀ ਡਰੈਕਟਰ ਪਾਵਰ ਸਟੀering ਹੈ ਜੀ ਡਬਲ ਕਲਚ ਹੈ ਸਾਈਡ ਗੇਅਰ ਹੈ ਜੀ ਤੇ ਮਾਲਦਿਆਂ ਜੀ ਇੱਕ ਹੋਰ ਵੀਡੀਓ ਨਾਲ ਵੀਡੀਓ ਚੰਗੀ ਲੱਗੀ ਲਾਈਕ ਕਰ ਦਿਓ ਤੇ ਬਾਕੀ ਹੋ ਸਕੇ ਆ ਵੀਡੀਓ ਨੂੰ ਬਤ ਬਤ ਸ਼ੇਅਰ ਜ਼ਰੂਰ ਕਰਿਓ ਜੀ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਨੇ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਵੀਰ ਫੇਸਬੁੱਕ ਪੇਜ ਤੇ ਨਵੇਂ ਨੇ ਤੇ ਆਪਣੇ ਫੇਸਬੁੱਕ ਪੇਜ ਨੂੰ ਜੀ ਫਾਲੋ ਤੇ ਲਾਈਕ ਜ਼ਰੂਰ ਕਰ ਲਿਓ ਕਿਉਂਕਿ ਅਕਸਰ ਆਪਣੇ ਚੈਨਲ ਤੇ ਤੁਹਾਨੂੰ ਰੋਜ਼ਾਨਾ ਇਹ ਵੀਡੀਓ ਮਿਲਦੀਆਂ ਰਹਿੰਦੀਆਂ ਨੇ ਜੀ ਦੇ ਓਕੇ ਜੀ ਹੁੰਦਾ ਜੀ ਇੱਕ ਹੋਰ ਵੀਡੀਓ ਨਾਲ ਧੰਨਵਾਦ ਜੀ ਸਾਰੇ ਵੀਰਾਂ ਦਾ